कि सरदूरगढ़ दे विच जो कि हड़नुमा हालात बने हुए हैं तो लोगों के मन के चिंता जी साफ दिखाई दे रही है। जिस तरह जिहड़ा नाला आ जिस दे विच जिहड़ा गंदा पानी आया करता सही किसी समय के विच ते हुण जिहड़ा आ पानी दे नाल फुल जिहड़ा आ दसा जा रहा है। उस तों बाद अगर जेकर पानी उपर हुंदा सी एक फुट उपर हुंदा है तां उह शहर दे वल जिहड़ा आ उह पानी सारा लुढ़क जांदा सी। इसों जिन्नी कि जानकारी इकट्ठी हुई है उस दे मुताबिक जिहड़ा पानी है बिजली बोर्ड के ग्रिड तक पहुँच गया, वाटर सप्लाई तक पहुँच गया कि पानी जिहड़ा आ उह पीण दे योग भी नहीं रहा। ते लोग ये सोच के बैठे ने कि जेकर रात नूं इह पानी का स्तर होर भी वधदा तां हालात जिहड़े ने ਉਹ ਕਿੱਦਾਂ ਦੇ ਹੋਣਗੇ। ਜੇਕਰ ਰਵਾਇਤੀ ਪਾਰਟੀਆਂ ਨੂੰ ਓਕੇ ਬਾਈ ਟਾਟਾ ਕੀਤਾ ਆ ਤਾਂ ਸਰਕਾਰ ਉਹਨਾਂ ਦੀ ਜਿਹੜੀ ਹੈ ਬਾਹ ਫੜੇ। ਸਤਿ ਸ਼੍ਰੀ ਅਕਾਲ ਜੀ, ਮੈਂ ਹੈ ਗਗਨਦੀਪ ਸਿੰਘ ਅਨੰਦਪੁਰੀ, ਤੁਸੀਂ ਜੁੜੇ ਹੋ ਸਿੱਖ ਚੈਨਲ ਦੇ ਨਾਲ। ਜੋ ਇਸ ਸਮੇਂ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਪ੍ਰੋਵਾਈਡ ਕਰਾ ਰਹੇ ਹਾਂ ਕਿ ਸਰਦੂਰਗੜ੍ਹ ਦੇ ਵਿੱਚ ਜੋ ਕਿ ਹੜਨੁਮਾ ਹਾਲਾਤ ਬਣੇ ਹੋਏ ਹਨ ਅਤੇ ਲੋਕਾਂ ਦੇ ਮਨਾਂ ਦੇ ਵਿੱਚ ਚਿੰਤਾ ਜਿਹੜੀ ਸਾਫ਼ ਦਿਖਾਈ ਦੇ ਰਹੀ ਹੈ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਇਹ ਉਹ ਜਿਹੜਾ ਨਾਲਾ ਆ ਜਿਸ ਦੇ ਵਿੱਚ ਜਿਹੜਾ ਆ ਗੰਦਾ ਪਾਣੀ ਆਇਆ ਕਰਦਾ ਸਹੀ ਕਿਸੇ ਸਮੇਂ ਦੇ ਵਿੱਚ ਅਤੇ ਹੁਣ ਜਿਹੜਾ ਆ ਪਾਣੀ ਦੇ ਨਾਲ ਫੁੱਲ ਜਿਹੜਾ ਆ ਦੱਸਿਆ ਜਾ ਰਿਹਾ। ਸੋ ਇਹ ਸਰਦੂਲਗੜ੍ਹ ਦਾ ਉਹ ਨਾਲਾ ਆ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਸੁੱਕਾ ਅਤੇ ਖਾਲੀ ਦਿਖਾਈ ਜਿਹੜਾ ਦਿੱਤਾ ਜਾਂਦਾ ਸੀ, ਪਰ ਹੁਣ ਜਿਹੜੇ ਹਾਲਾਤ ਬਣੇ ਹੋਏ ਨੇ ਅਤੇ ਤੁਹਾਨੂੰ ਮੈਂ ਦਿਖਾ ਦੇਵਾਂ ਕਿ ਜਿਹੜਾ ਪੁਲ ਦਾ ਪੂਰਾ ਜਿਹੜਾ ਆ ਨਾਲ ਲੱਗਿਆ ਹੋਇਆ ਸੀ। ਤੁਹਾਨੂੰ ਦੱਸ ਦਈਏ ਜੇਕਰ ਇਸ ਦੀ ਕਪੈਸਿਟੀ ਦੀ ਗੱਲ ਕਰ ਲਈਏ ਤਾਂ ਇਸ ਦੀ ਕਪੈਸਿਟੀ ਜਿਹੜੀ ਹੈ ਉਹ 24 ਫੁੱਟ ਦੀ ਦੱਸੀ ਜਾਂਦੀ ਸੀ। 24 ਫੁੱਟ ਤੋਂ ਬਾਅਦ ਅਗਰ ਜੇਕਰ ਪਾਣੀ ਉੱਪਰ ਹੁੰਦਾ ਸੀ ਇੱਕ ਫੁੱਟ ਉੱਪਰ ਹੁੰਦਾ ਹੈ ਤਾਂ ਉਹ ਸ਼ਹਿਰ ਦੇ ਵੱਲ ਜਿਹੜਾ ਆ ਉਹ ਪਾਣੀ ਸਾਰਾ ਲੁੜਕ ਜਾਂਦਾ ਸੀ। ਪਰ ਹੁਣ ਹਾਲਾਤ ਜਿਹੜੇ ਇਹ ਹੋਏ ਕਿ ਪਾਣੀ ਜਿਹੜਾ ਆ 24 ਫੁੱਟ ਤੋਂ 1 ਫੁੱਟ ਵੱਧਦਾ ਹੋਇਆ ਪੁਲ ਦੇ ਨਾਲ ਲੱਗਿਆ। ਪੁਲ ਜਿਹੜਾ ਆ ਲਗਾਤਾਰ ਜਿਹੜਾ ਪੁਲ ਦੇ ਨਾਲ ਲੱਗਦਾ ਹੋਇਆ ਪਾਣੀ ਓਵਰਫਲੋ ਜਿਹੜਾ ਹੋ ਗਿਆ ਅਤੇ ਜਿਸ ਦੇ ਕਾਰਨ ਜਿਹੜਾ ਆ ਇਹ ਲਗਾਤਾਰ ਇਹ ਹਾਲਾਤ ਬਣੇ ਕਿ ਜਿਹੜਾ ਪੁਲ ਦਾ ਜਿਹੜਾ ਇਹ ਨਾਲੇ ਦਾ ਕੰਢਾ ਜਿਹੜਾ ਆ ਉਹ ਸ਼ਹਿਰ ਵੱਲੋਂ ਜਿਹੜਾ ਆ ਟੁੱਟ ਜਾਂਦਾ ਜਿਸ ਦੇ ਵਿੱਚ ਹੜਨੁਮਾ ਜਿਹੜੇ ਨੇ ਹਾਲਾਤ ਬਣ ਜਾਂਦੇ ਨੇ। ਸੋ ਇੱਥੇ ਕਈ ਜਿਹੜੇ ਨੇ ਰਾਜਸੀ ਲੀਡਰ ਵੀ ਆਉਂਦੇ ਨੇ ਪਰ ਸਥਾਨਕ ਲੋਕਾਂ ਦੇ ਕਹਿਣ ਦੇ ਮੁਤਾਬਕ ਉਹ ਆਪਣੇ ਜਿਹੜੇ ਕੱਪੜੇ ਲਬੇੜਨ ਦੀ ਬਜਾਏ ਸਿਰਫ ਪੁਲ ਦੇ ਉੱਤੋਂ ਦੀ ਜਿਹੜੀ ਆ ਫੋਟੋ ਸ਼ੂਟ ਕਰਵਾ ਕੇ ਲੰਘ ਜਾਂਦੇ ਨੇ। ਇੱਕ ਕਹਾਵਤ ਹੈ ਪੰਜਾਬੀ ਦੀ ਕਿ ਕੋਈ ਮਰੇ ਕੋਈ ਜੀਵੇ ਸੁਥਰਾ ਘੋਲ ਪਤਾਸਾ ਪੀਵੇ ਦੇ ਹਾਲਾਤ ਜਿਹੜੇ ਉਹਨਾਂ ਨੇ ਇੱਥੇ ਬਣਾ ਦਿੱਤੇ। ਸਿਰਫ ਫੋਟੋ ਸ਼ੂਟ ਸਾਡਾ ਹੋ ਗਿਆ ਅਤੇ ਉਸ ਤੋਂ ਬਾਅਦ ਜਿਹੜੇ ਨੇ ਚੱਲਦੇ ਬਣੇ ਨੇ, ਪਰ ਇੱਥੇ ਲੋਕ ਜਿਹੜੇ ਇੱਕ ਇੱਕ ਸੈਕਿੰਡ ਦੇ ਵਿੱਚ ਕਿਸ ਤਰ੍ਹਾਂ ਰਹਿ ਰਹੇ ਨੇ ਇਹ ਲੋਕਾਂ ਦੇ ਜਿਹੜਾ ਆ ਉਹ ਬਿਆਨ ਨਹੀਂ ਕਰ ਸਕਦੇ। ਜੇਕਰ ਅਸੀਂ ਕੈਮਰੇ ਦੇ ਸਾਹਮਣੇ ਲਿਆ ਕੇ ਉਹਨਾਂ ਦੇ ਨਾਲ ਗੱਲਬਾਤ ਕਰੀਏ ਤਾਂ ਉਹਨਾਂ ਦੇ ਮੂੰਹ ਦੇ ਜਿਹੜੇ ਆ ਜਵਾਬ ਨਹੀਂ ਹੁੰਦਾ, ਉਹਨਾਂ ਕੋਲ ਸ਼ਬਦ ਨਹੀਂ ਹੁੰਦੇ ਕਿ ਉਹ ਸਾਡੇ ਨਾਲ ਕਿਸ ਤਰ੍ਹਾਂ ਦੇ ਜਿਹੜੀ ਆ ਗੱਲਬਾਤ ਕਰਨ। ਸੋ ਇੱਥੇ ਦੇ ਹਾਲਾਤ ਜਿਹੜੇ ਇਸ ਤਰ੍ਹਾਂ ਦੇ ਬਣੇ ਹੋਏ ਨੇ ਕਿ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਪੰਜਾਬ ਟਾਪੂ ਬਣ ਚੁੱਕਿਆ ਹੈ। ਹਾਲਾਤ ਜੋ ਮੀਂਹ ਕਾਰਨ ਪਿਛਲੇ ਸਮੇਂ ਮੰਨੇ ਜਾਂਦੇ ਸਨ ਕਿ ਇਹ ਕੁਦਰਤੀ ਆਫਤਾ ਆ, ਪਰ ਜੇਕਰ ਗੱਲ ਕਰੀਏ ਪ੍ਰਸ਼ਾਸਨ ਦੀਆਂ ਅਤੇ ਸਰਕਾਰ ਦੀਆਂ ਨਲਾਇਕੀਆਂ ਵੀ ਜਿਹੜੀਆਂ ਲਗਾਤਾਰ ਉਹ ਸਾਹਮਣੇ ਨਜ਼ਰ ਆਉਂਦੀਆਂ ਨੇ। ਸੋ ਇਹ ਜਿਹੜੀ ਇਹ ਨਲਾਇਕੀ ਵੱਡੀ ਹੈ ਕਿ ਸਰਕਾਰ ਵੱਲੋਂ ਕੋਈ ਵੀ ਮਦਦ ਨਹੀਂ ਕੀਤੀ ਜਾਂਦੀ। ਹਾਲਾਂਕਿ ਦੂਰ ਦੁਰਾਡੇ ਤੋਂ ਧੂਰੀ ਤੋਂ ਬਰਨਾਲੇ ਤੋਂ ਜੇਕਰ ਗੱਲ ਕਰੀਏ ਸਾਬੋ ਕੀ ਤਲਵੰਡੀ ਤੋਂ ਵੀ ਜਿਹੜੇ ਨੇ ਇੱਥੇ ਸੰਗਤ ਆਉਂਦੀ ਹੈ ਅਤੇ ਮਿੱਟੀ ਦੇ ਥੈਲੇ ਲੈ ਕੇ ਇੱਥੇ ਜਿਹੜਾ ਆ ਬੰਨ ਬਣਾਉਣ ਦੇ ਵਿੱਚ ਵੀ ਜਿਹੜੀ ਹੈ ਸਹਾਇਤਾ ਕਰਦੀ ਹੈ ਅਤੇ ਜੋ ਪਾਣੀ ਜਿਹੜਾ ਸ਼ਹਿਰ ਦੇ ਅੰਦਰ ਵੜਨ ਦੀ ਕੋਸ਼ਿਸ਼ ਕਰਦਾ ਅਤੇ ਉਸ ਨੂੰ ਵੀ ਜਿਹੜਾ ਆ ਪੁਲ ਨੂੰ ਜਿਹੜਾ ਬੰਦ ਕੀਤਾ ਜਾ ਸਕੇ। ਅਤੇ ਇੱਥੋਂ ਜਿੰਨੀ ਕੁ ਜਾਣਕਾਰੀ ਇਕੱਠੀ ਹੋਈ ਹੈ ਉਸ ਦੇ ਮੁਤਾਬਿਕ ਜਿਹੜਾ ਪਾਣੀ ਹੈ ਬਿਜਲੀ ਬੋਰਡ ਦੇ ਗ੍ਰਿਡ ਤੱਕ ਪਹੁੰਚ ਗਿਆ, ਵਾਟਰ ਸਪਲਾਈ ਤੱਕ ਪਹੁੰਚ ਗਿਆ ਕਿ ਪਾਣੀ ਜਿਹੜਾ ਆ ਉਹ ਪੀਣ ਦੇ ਯੋਗ ਵੀ ਨਹੀਂ ਰਿਹਾ। ਅਤੇ ਲੋਕ ਇਹ ਸੋਚ ਕੇ ਬੈਠੇ ਨੇ ਕਿ ਜੇਕਰ ਰਾਤ ਨੂੰ ਇਹ ਪਾਣੀ ਦਾ ਸਤਰ ਹੋਰ ਵੀ ਵੱਧਦਾ ਤਾਂ ਹਾਲਾਤ ਜਿਹੜੇ ਨੇ ਉਹ ਕਿੱਦਾਂ ਦੇ ਹੋਣਗੇ। ਲਾਈਟ ਕੈਮਰਾ ਐਕਸ਼ਨ ਵਾਲੀਆਂ ਫੋਟੋਆਂ ਵੀ ਖਿੱਚ ਗਈਆਂ ਅਤੇ ਸਾਡਾ ਜਿਹੜਾ ਆ ਉਹ ਕੰਮ ਵੀ ਹੋ ਗਿਆ, ਪਰ ਆਮ ਜਨਤਾ ਦਾ ਹਾਲ ਚਾਲ ਪੁੱਛਣ ਕੌਣ ਆਇਆ, ਆਮ ਜਨਤਾ ਦੀ ਗੱਲ ਕੌਣ ਸੁਣਨ ਆਇਆ, ਆਮ ਜਨਤਾ ਦੇ ਹਾਲਾਤਾਂ ਦੇ ਵਿੱਚ ਦੁੱਖ ਨਾ ਦੁੱਖ ਕੌਣ ਵੰਡਾਉਣ ਆਇਆ, ਇਹ ਵੱਡੇ ਸਵਾਲ ਜਿਹੜੇ ਨੇ ਇੱਥੇ ਜਿਹੜੇ ਨੇ ਖੜ੍ਹੇ ਹੁੰਦੇ ਨੇ। ਸੋ ਤੁਹਾਨੂੰ ਦੱਸ ਦਈਏ ਜੇ ਹੁਣ ਦੀ ਸਥਿਤੀ ਜਿਹੜੀ ਆ ਲੋਕਾਂ ਦੇ ਚਿਹਰਿਆਂ 'ਤੇ ਸਾਫ਼ ਜਿਹੜੀ ਨਿਰਾਸ਼ਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਲੋਕ ਆਪ ਲਗਾਤਾਰ ਜਿਹੜੇ ਟਰੈਕਟਰ ਟਰਾਲੀਆਂ ਦੇ ਨਾਲ ਲੱਗ ਕੇ ਮਿੱਟੀ ਨੂੰ ਪੂਰ ਰਹੇ ਨੇ, ਮਿੱਟੀ ਖਿੱਚ ਕੇ ਲਿਆ ਰਹੇ ਨੇ
तो दूसरी तरफ गल करिए कि इत्थे आर्मी के भी जवान आए हुए हैं तो आर्मी वालों भी जिहड़ा लगातार जिहड़ा जिथे लोग फसे हुए ने उन्हां नूं कढ के लियाया जा रहा है। सो इस तरह के हालात जिहड़े इत्थे दे बने हुए ने काफ़ी तरसयोग हालात ने। जेकर मौसम विभाग की गल करिए येलो अलर्ट जारी है, जेकर लगातार मीह पैंदा रहिंदा आ तां होर हालात विगड़न दे जिहड़े चांस ने, ते सरकार ते प्रशासन कोल उस दे पुख्ता प्रबंध मौजूदा प्रबंध की ने, यह भी वड्डा सवाल जिहड़ा आ इह लोकां दे मनां दे विच बणिया होया। सो लोकां ने सरकार ते प्रशासन तों यह अपील की है कि जेकर कोई भी इत्थे आउंदा आ तां उह सानूं जिहड़ी आ डीजल दी जिहड़ी आ उह जिहड़ी है सहूलत देवे, क्योंकि लगातार ट्रैक्टर चलते हैं, ट्रैक्टरों के डीजल पैंदा आ, डीजल अगर जेकर होएगा ट्रैक्टर चलणगे तो जिहड़ा आ उह बन जिहड़ा आ बन्निया जाएगा, पर जे ये ना होया तो यही जिहड़ा आ बन कच्चा हो जाएगा तो पानी जिहड़ा साडे घरां दे अंदर वड़ जाएगा। सो दूसरे पासे ये भी सरकार ते प्रशासन नूं अपील की है कि जिहड़ा आ आम लोगों के आके साडी जिहड़ी आ सार ली जाए, जिहड़े आ सिर्फ एक खाना पूर्ति ना होवे। हालांकि जदों तां इत्थे दे हलका विधायक आउंदे ने तां सरकारी गड्डियां भी टू टू करदियां नज़र आउंदियां ने, पर उस तों बाद चों सब कुछ गायब हो जांदा, लोक आप मुहारे हो के जिहड़े ने इत्थे अपने हत्थां दे नाल जिहड़ा पुल बना रहे ने, ते अपना जिहड़ा पल पल ये सोच के कढ रहे ने कि आउण वाले समें दे विच ये विपता वधे ना अते ये विपता जिहड़ी है ये घटदी रहे। सो इस तरह के जिहड़े इत्थे दे हालात बने हुए ने, सरकारां नूं चाहीदा कि जेकर पंजाब दे विच पंजाब ने आम आदमी पार्टी की सरकार नूं जिहड़ियां ने वड्डी जित जिहड़ी है उह झोली पाई है तां उसका जिहड़ा श्रेय उहनां नूं देना चाहीदा है। सरकार दे उत्ते एक वड्डी जिहड़ी है एक आस रखी हुई सी, जेकर रवायती पार्टियां नूं ओके बाय टाटा कीता है तां सरकार उहनां दी जिहड़ी है बांह फड़े। सो इस तरह की आस लैके लोकां ने प्रशासन तों जिहड़ी है ये अपील की है कि प्रशासन जिहड़ा लगातार आम जिहड़े लोग ने जिहड़े आ उहनां दी सहायता करन, ताकि जिहड़ा आ इस आपदा दे विच्चों जिहड़ा आ उठा जाए। सो इस चैनल के माध्यम राही जिहड़ा आ ये अपील भी जिहड़ी आ कीती जांदी है कि आम आदमी पार्टी की सरकार ते प्रशासन जिहड़ा आ इस नूं जिहड़ा गंभीरता दे नाल लवे, ते लोकां नूं अपील कीती जांदी है कि पार्टीबाजी तो उठ के लगातार जिहड़ी है एक मनुखता वाला कदम जिहड़ा आ आपसी भाईचारा वाला जिहड़ा कदम पटिया जाए, तां जो इस विपता नूं असीं इकट्ठे हो के जिहड़ा ਉਹ ਨਜਿੱਠੀਏ। ਸੋ ਇਸ ਤਰ੍ਹਾਂ ਦੀ ਜਿਹੜੇ ਮੌਜੂਦਾ ਹਾਲਾਤ ਨੇ ਸਰਦੂਰਗੜ੍ਹ ਤੋਂ ਜ਼ਿਲ੍ਹਾ ਮਾਨਸਾ ਤੋਂ, ਅਤੇ ਇੱਕ ਨਵੇਂ ਅਪਡੇਟ ਦੇ ਲਈ ਮੈਂ ਫਿਰ ਜੁੜਾਂਗਾ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਲਖਵਿੰਦਰ ਸਿੰਘ ਦੇ ਨਾਲ ਮੈਂ ਗਗਨਦੀਪ ਸਿੰਘ, ਅਨੰਦਪੁਰੀ, ਸਿੱਖ ਚੈਨਲ, UK।